अनुराग के वार्ड से मैनू सर मेरे फोन से मैनू कहता तू भैन चो मेरी मिस नू कहता तू दिल्ली है तेरी बेटी दिल्ली है इन्होंने मेरी बेटी के अलसन लाए कि दारू पींदी है किसी होर मुंडे रही है किसी होर मुंडे लै गई इतों मैच करके पटियाले मुंडे लै गई मैच करके पूरे मेरे साड़ी बरादरी में आके पता कर सकते कले कले बंदे तो इन्होंने की शब्द मेरी बेटी के अलसन लाए है ठीक है सर वो तो की कह रहा है अपनी बेटी आप मिट्टी आप पट रहे हो अनुराग नाल विशाली पाटिया सो ये शादी करने का मकसद बच्चे सिर्फ कैनेडा भेजना सी लड़की नूं तुहानूं पैसे चाहिए सी फीस तर की थी शादी नहीं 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 सर मैं तुहानूं सर सारी गल दस्सां सर की गल है सर हां क्यों सर आपां तुहानूं पूरी डिटेल लवांगे देखो सर मेरी बेटी की शादी अनुराग जी नाल हुई है ठीक है सर और सर जदों एंगेजमेंट हुई है इन्हां लोकां ने इन्हां दी फोटो लाओ जरा प्ले प्लीज सर साहब बाकी कम छड के राइट वे लेट हो रहे आपां प्लीज हां जी हां सर बिल्कुल बिल्कुल सर मैं तुहानूं सारी दस्सांगा सर जो साल रुकी आपस में मैरिज की गल चल रही है बंदे सारा कुछ दसा जाता है इन्हों तो अपना डेट ऑफ बर्थ पूछी सर सू डेट ऑफ बर्थ दस 95 ठीक है सर और सर 95 डेट ऑफ दसने बाद दोनों साड़ी आपस में गलबात होगी मैरिज सेट होगी सारा कुछ पूरा होया उस तो बाद सर कोर्ट मैरिज हुई है ठीक है सर सारा कुछ पूरा ओरिजिनल होया कोई इधर कोई असी एप्लीकेशन नहीं की ठीक है सर उस तो बाद इन्होंने सब गल कमेंट की कि आप कोई देज नहीं कोई गहना गट्टा नहीं कोई होर एक्स्ट्रा नहीं सर इन्होंने 3 दिन पहला मैरिज तो वारे नूं भेज के मैनू कहा कि नहीं तुहानूं गहने पाने पैणे हैगे नहीं गहने पाने तां साडी बेइज्जती बहुत होणी है सर असीं मजबूरी गहने पाए ठीक है सर मैरिज होण तों बाद जदों मेरी बेटी इन्हां दे घर गई ते अनुराग ने खुद बेटी नूं कहा कि तेरे प्यो ने मेरे डैडी दा मान नहीं कीता कहण दा मतलब है कि मेरे डैडी नूं मुंडियां होर बाहियां नहीं पाईआं और इह गल अनुराग ने जो सा रवारा सी सोहन लाल पोला उन्होंने ये गल कही है उन्होंने उन्होंने कहा कि साड़ी ये गल हुई थी ये कोई ऐसी कमिटमेंट नहीं हुई थी कि आप तुम ऐसा कुछ पावे ये बाज मंगने की कोशिश कर रहे हो ठीक है सर उस तो बाद सब कुछ हो गया सर ठीक है उस तो बाद इन्होंने कहा कि असी विशाली मैरिज होने बाद अभी नाम पूरा परमजीत सी थोड़ी टेलीकास्ट ब्रॉडकास्ट असी इस वे वर्ल्ड वाइड कर रहे हैं जी सर मैं तो सारी को डाल दूं सर पूरी हिस्ट्री सर देखो नहीं नहीं मेरा क्वेश्चन मेरा ब्लेम ना लाओ नो होल्ड ऑन वन सेकंड ब्लेम नहीं ये दोष ला रहे हैं असली दोष ला रहे हैं उस तो बाद असली पुलिस नो डीजीपी नो एक सेकंड मैं आप जी की गल सुन रहे हैं तो थानू सुना रहे हैं और थानू खुला टाइम दे रहे हैं आप जी लड़की ना गलबात की थी थोड़ी लड़की फोन हैंगअप कर दी उस तो बाद सानू ब्लॉक करता दैट्स नॉट फेयर मैं इतने पुलिस नू और CBSA नू केस दे रहे हैं मेरा नाम जोगिंदर बासी है मेरा ईमेल है basi@bbctoronto.com एंड मैं इस बिजनेस में पिछले 40 साल तो है और असी थोड़े विरोधी नहीं है असी थोड़े जी दूजे है उन्होंने कोई रिश्तेदार नहीं है सुनो गल लिसन टू मी प्लीज स्टॉप इट लिसन टू मी जो मैं कहता उस सुनने की कोशिश करो परमजीत तुम मेरे सत्कारयोग मेरे सिर के ताज हो तुम धियां वाले बहुत दुख होंगे मैं मानता थोड़ा हर दुख जिहड़ा मैं अपने पिंडे ते लै रहा मैं चाहता थानू इंसाफ मिले जे अनुराग दे विच कोई गलती होगी मैं लोगों को दसागा कि बंदे गलत ने और थानू इंसाफ मिलना बहुत जरूरी है तुम धी वाले हो धियां वाले धियां पालते हैं वो चाहते हैं कि साड़ी धी जी चंगे घर में जाए साड़ी पूरी कोशिश होगी कि इस इंटरव्यू के दौरान कोई भी इन्वेस्टिगेशन के दौरान थानू ऐसी कोई ठेस ना पहुंचे अच्छे उस तो बाद पब्लिक भी नहीं लेनी चाहिए असं चाहवे चाहते कि थोड़े ना फेयर होना बहुत जरूरी है थानू इंसाफ मिलेगा और इंसाफ के खुशी महसूस करोगे पर मेरा तो साथ दोगे जो मैं पूछागा सिर्फ उ जवाब दोगे मेरी बेनती कबूल करोगे तो थोड़ी इस वे असं टैलीकास्ट कर रहे हैं ब्रॉडकास्ट कर रहे हैं और थोड़ा मैं ऑलरेडी परमिशन ले चुका परमजीत जी हुण मेरा सवाल यह है थानू कि तुसी ये पैसा जिहड़ा आ थोड़े तो इन्होंने सोना पवाया आ
ਇਹ ਮੁੰਡਾ ਹੈਪੀ ਨਹੀਂ ਸੀ, ਇਹ ਹੋਰ ਡੈਡੀ ਨੇ ਪਾਉਣਾ ਚਾਹੁੰਦਾ ਸੀ। ਮੈਂ ਸਮਝ ਗਿਆ ਤੁਹਾਡੀ ਸਾਰੀ ਗੱਲ ਨੂੰ। ਔਰ ਤੁਹਾਡੀ ਪਹਿਲੀ ਤੁਸੀਂ ਸ਼ਾਦੀ ਜਿਹੜੀ ਕੁੜੀ ਹੈ ਔਰ 4-5 ਮਹੀਨੇ ਵਿਆਹ ਤੋਂ ਬਾਅਦ ਇਹਨਾਂ ਨੇ ਘਰ ਵਿੱਚ ਰਹਿੰਦੀ ਹੈ ਅਤੇ ਕੁੜੀ ਜਿਹੜੀ 1 ਸਤੰਬਰ ਦੇ ਆਸ ਪਾਸ ਜਿਹੜੀ ਕੈਨੇਡਾ ਆ ਜਾਂਦੀ ਹੈ। ਕੈਨੇਡਾ ਆਣ ਕੇ 21 ਸਤੰਬਰ 2021 ਤੋਂ ਬਾਅਦ ਵਿੱਚ ਗੱਲ ਨਹੀਂ ਕਰਦੀ ਆਪਸ ਵਿੱਚ। ਰੌਲਾ ਕਾਹਦਾ ਹੈ, ਕੁੜੀ ਸਪੋਂਸਰ ਕਿਉਂ ਨਹੀਂ ਕਰ ਰਹੀ ਤੁਹਾਡੇ ਆਪਣੇ ਜਵਾਈ ਨੂੰ, ਤੁਹਾਡੇ ਬੱਚੇ ਨੂੰ? ਕਿਉਂਕਿ ਜਿਹੜਾ ਜਵਾਈ ਆ ਉਹ ਬੱਚਾ ਹੁੰਦਾ ਤੁਹਾਡਾ, ਉਹ ਅਸਲੀ ਪੁੱਤਰ ਹੁੰਦਾ, ਜਿਹੜੀ ਨੂੰਹ ਹੁੰਦੀ ਆ ਉਹ ਧੀ ਹੁੰਦੀ ਆ। ਹੁਣ ਕਾਰਨ ਕੀ, ਲੜਾਈ ਕਿਸ ਚੀਜ਼ ਦੀ ਹੈ ਤੁਹਾਡੀ? ਪਰਮਜੀਤ ਤੁਸੀਂ ਲਾਈਨ 'ਤੇ ਹੋ। ਸ਼ੋਪਿੰਗ ਤੁਸੀਂ ਕਰਾਉਣੀ ਹੈ, ਅਗਰ ਤੁਸੀਂ ਟਿਕਟ ਔਰ ਸ਼ੋਪਿੰਗ ਨਹੀਂ ਕਰਾਉਣਗੇ ਵਿਸ਼ਾਲੀ ਕੈਨੇਡਾ ਨਹੀਂ ਜਾਊਂਗੀ, ਜੋ ਕਿ ਅਨੁਰਾਗ ਦੇ ਬਾਅਦ ਸੀ। ਠੀਕ ਹੈ ਸਰ, ਉਹ ਤੇ ਬਸ ਸਰ ਇੱਕ ਪਿਓ ਨੇ ਪੂਰਾ ਜ਼ੋਰ ਲਾ ਕੇ ਸ਼ਾਦੀ ਕਰਨੀ ਹੈ, ਇੱਕ ਸਰਕਾਰੀ ਕਰਮਚਾਰੀ ਹੋਣ ਦੇ, ਫੌਜੀ ਹੋਣ ਕਰਕੇ ਸਮਝ ਲਓ ਕਿੰਨੇ ਪੈਸੇ ਹੋਣਗੇ। ਤੇ ਮੈਂ ਫਿਰ ਵੀ ਸਰ ਔਖਾ ਸੌਖ ਹੋ ਗਿਆ, 1,80,000 ਰੁਪਏ ਅਨੁਰਾਗ ਨੂੰ ਦਿੱਤਾ, ਜੋ ਕਿ ਟਿਕਟ ਕਰਾਉਣ ਵਾਸਤੇ ਔਰ ਸ਼ੋਪਿੰਗ ਕਰਾਉਣ ਵਾਸਤੇ। ਠੀਕ ਹੈ ਸਰ, ਉਹ ਤੋਂ ਬਾਅਦ ਇਹ ਸਰ ਹੋ ਗਿਆ, ਇਹਨਾਂ ਨੇ ਸਰ ਅਨੁਰਾਗ ਨੇ ਮੇਰੀ ਬੇਟੀ ਦੇ ਚਪੇੜ ਵੀ ਮਾਰੀ ਹੈ ਘਰ 'ਚ, ਉਹਦੀ ਬਾਂਹ ਵੀ ਛਿੱਲੀ ਹੈਗੀ। ਠੀਕ ਹੈ, ਸਾਨੂੰ ਘਰੇ ਬੁਲਾ ਕੇ ਇਹਨਾਂ ਨੇ ਜਲੀਲ ਕੀਤਾ ਹੈਗਾ, ਸਾਡੇ ਦੇ ਇਲਜ਼ਾਮ ਲਾਇਆ ਕਿ ਸਾਡੇ ਘਰੇ ਆ ਕੇ ਇਹ ਕੰਬਾ ਚੋਰੀ ਕਰਕੇ ਲੈ ਗਏ, ਕੰਬਲ ਲੈ ਗਏ। ਠੀਕ ਹੈ ਸਰ, ਟੋਰਚ ਕੀਤਾ ਆ, ਉਹਦੇ ਖੂਨ ਵੱਡੇ ਨੇ ਔਰ ਉਹਦੀ ਬਾਂਹ ਛਿੱਲੀ ਆ, ਵਾਈ ਯੂ ਡੂ ਦੈਟ? ਅਨੁਰਾਗ ਤੁਸੀਂ ਗਲਤੀ ਕਿਉਂ ਕੀਤੀ? ਸੋਰੀ ਸਰ, ਮੇਰੀ ਗੱਲ ਸੁਣ ਲਓ ਜੀ, ਇਹ ਕਹਿ ਰਹੇ ਨੇ ਜੋ ਇਹਨਾਂ ਦੀ ਗੱਲ ਇਹਨਾਂ ਨੇ ਕਹਿ ਰਹੀ, ਹੁਣ ਸੁਣ ਲਓ ਸਰ, ਸਾਡਾ ਏਦਾਂ ਦਾ ਕੋਈ ਵੀ ਰਿਲੇਸ਼ਨ ਨਹੀਂ ਸੀਗਾ, ਥੱਪੜ ਮਾਰਨ ਵਾਲਾ ਸਰ ਕੁਛ ਨਹੀਂ, ਮੇਰੀ ਇਹੋ ਜਿਹਾ ਸਰ ਕੁਛ ਨਹੀਂ ਸੀਗਾ। ਪਰਮਜੀਤ ਲੈਟ ਮੀ ਆਸਕ, ਪਰਮਜੀਤ ਸਟਾਪ ਇਟ ਪਲੀਜ਼, ਸਟਾਪ। ਓਕੇ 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 ਓਕੇ, ਜੇ ਤੁਸੀਂ ਨਹੀਂ ਗੱਲ ਕਰੋਗੇ ਪ੍ਰੋਪਰ, ਮੈਂ ਸੁਣੋਗੇ ਨਹੀਂ, ਮੈਂ ਤੁਹਾਡੀ ਲਾਈਨ ਕੱਟ ਦੇਣੀ ਆ, ਮੈਂ ਪ੍ਰੋਸੀਡ ਕਰਨੀ ਸਟੋਰੀ। ਓਕੇ, ਫਿਰ ਤੁਸੀਂ ਪਛਤਾਓਗੇ। ਹਾਂ ਅਨੁਰਾਗ ਬੋਲੋ, ਕੀ ਆ? ਵਾਸੀ ਸਾਹਿਬ, ਮੈਂ ਤੁਹਾਨੂੰ ਗੱਲ ਕਲੀਅਰ ਸਾਫ਼ ਕਰਨ ਕਹਿਣਾ ਚਾਹੁੰਦਾ ਜੀ, ਇਹ ਸਾਰੀ ਗੱਲ ਨੂੰ ਪਤਾ ਹੈ, ਇਹ ਜਿਹੜੀ ਗੱਲ ਇਹਨਾਂ ਨੇ ਥੱਪੜ ਮਾਰਨ ਵਾਲੀ ਕਹੀ ਹੈ ਔਰ ਜਿਹੜੀ ਇਹਨਾਂ ਨੇ ਝਰੀਟ ਵਾਲੀ ਕਹੀ ਹੈ, ਬੇਸ਼ੱਕ ਸਰ ਇਹਨਾਂ ਦੇ ਭੂਆ ਤੇ ਇਹਨਾਂ ਦੇ ਫੁੱਫੜ ਜਿਸ ਟਾਈਮ ਇਹ ਵਿਚੋਲੇ ਦੇ ਘਰੇ ਆਏ, ਝੂਠੇ ਪਾਏ ਹੈ ਜੀ ਇਹਨਾਂ ਦੀ ਵਾਈਫ ਦੇ ਸਾਹਮਣੇ ਔਰ ਇਹਨਾਂ ਦੀ ਬੇਟੀ ਦੇ ਸਾਹਮਣੇ। ਉਹਨਾਂ ਮੰਨਿਆ ਕਿ ਕਿਉਂ ਇਹ ਗੱਲ ਹੋਈ ਹੈ, ਸਿਰਫ ਇਹਨਾਂ ਨੇ ਆਪਣੇ ਹੱਥ ਨਾਲ, ਕੋਈ ਇਹੋ ਜਿਹੀ ਗੱਲ ਨਹੀਂ ਸੀ, ਨਾ ਸਰ ਇੱਧਰ ਥੱਪੜ ਮਾਰਿਆ ਸੀਗਾ, ਕੁਛ ਨੀ ਸੀ ਹੋਇਆ ਉਦੋਂ, ਸਿਰਫ ਇਹਨਾਂ ਨੇ ਆਦਤਾਂ ਉਹਨਾਂ ਦੀਆਂ ਇੰਨੀਆਂ ਕੁ ਖਰਾਬ ਕੀਤੀਆਂ ਹੋਈਆਂ ਸੀ ਜੀ, 9-9, 10-10 ਵਜੇ ਤੱਕ ਸਰ ਸੁੱਤੀ ਪਈ ਨਹੀਂ ਸੀ ਉੱਠਦੀ। ਇਹ ਗੱਲ ਤੁਸੀਂ ਇਹਨਾਂ ਦੇ ਫਾਦਰ ਸਾਹਿਬ ਨੂੰ ਮੇਰੇ ਨਾਲ ਪੁੱਛੋ, ਜਦੋਂ ਇਹਨਾਂ ਦੀ ਬੇਟੀ ਬਾਹਰ ਗਈ ਹੈ 4 ਮਹੀਨੇ ਦੇ ਵਿੱਚ, ਉਹਦੇ 2 ਆਪਰੇਟ ਹੋਏ ਜਾਂ ਨਹੀਂ ਹੋਏ ਸਰ ਪੁੱਛੋ ਇਹਨਾਂ ਨੂੰ। ਦੋਨੇ ਆਪਰੇਸ਼ਨ ਸਰ ਅਸੀਂ ਕਰਾਏ ਆ, ਜਿਸ ਦਿਨ ਮੈਂ 25 ਅਪ੍ਰੈਲ ਨੂੰ ਲਾਮਾ ਲੈ ਰਿਹਾ ਸੀਗਾ, 25 ਅਪ੍ਰੈਲ ਨੂੰ ਸਰ ਜਦੋਂ ਮੈਂ ਗੁਰਦੁਆਰਾ ਸਾਹਿਬ ਦੇ ਵਿੱਚ ਲਾਮਾ ਲੈ ਰਿਹਾ ਸੀਗਾ, ਉਹਦੇ ਤੋਂ ਉਸ ਟਾਈਮ ਬੈਠਿਆ ਨਹੀਂ ਸੀਗਾ ਜਾ ਰਿਹਾ। ਮੈਨੂੰ ਉਹਨਾਂ ਨੇ ਇਹੀ ਗੱਲ ਕਹੀ ਹੈ ਕਿ ਪਲੀਜ਼ ਮੇਰੇ ਦਰਦ ਹੁੰਦਾ, ਮੇਰੇ ਨਾਲ ਥੋੜਾ ਕੋਪਰੇਟ ਕਰੋ। ਉਸ ਤੋਂ ਸਰ ਇੱਕ ਹਫ਼ਤਾ ਬਾਅਦ ਜਦੋਂ ਸਾਰਾ ਕੁਛ ਹੋ ਗਿਆ, ਦੇਖਦੇ ਰਹੇ ਅਸੀਂ, ਪੁੱਛਦੇ ਰਹੇ ਵੀ ਚਲੋ ਕੋਈ ਪ੍ਰੋਬਲਮ ਹੋ ਸਕਦੀ ਹੈ, ਕੋਈ ਕੁਛ ਵੀ ਇੱਧਰ ਉੱਧਰ ਸਰ ਮੱਥਾ ਵੀ ਟੇਕਦੇ ਰਹੇ ਵੀ ਚਲੋ ਕੋਈ ਪ੍ਰੋਬਲਮ ਹੋ ਸਕਦੀ ਹੈ, ਕੋਈ ਕਰੋਪੀ ਹੋ ਸਕਦੀ ਹੈ। ਬਟ ਸਰ ਇੱਕ ਹਫ਼ਤੇ ਬਾਅਦ ਜਦੋਂ ਅਸੀਂ ਉਹਦਾ ਸਾਰਾ ਚੈੱਕਅਪ ਕਰਾਇਆ ਤਾਂ ਪੂਰਾ ਪਿੱਤਾ ਸਰ ਜਿਹੜਾ ਹੈਗਾ ਸਟੋਨ ਦੇ ਨਾਲ ਭਰਿਆ ਹੋਇਆ ਸੀਗਾ। ਪਰਮਜੀਤ ਲੈਟ ਮੀ ਫਿਨਿਸ਼, ਪਰਮਜੀਤ ਸਟਾਪ ਇਟ ਪਲੀਜ਼, ਓਕੇ, ਸਟਾਪ ਯਰ ਬਲੈਡੀ ਮਾਊਥ, ਨੀ ਯੂ ਮਸਟ ਸਟਾਪ ਇਟ, ਆਮ ਟੈਲਿੰਗ ਯੂ ਅਨੁਰਾਗ, ਦਿਸ ਇਜ਼ ਯੋਰ ਜੌਬ, ਤੁਹਾਡੀ ਵਾਈਫ ਹੈ ਔਰ ਜਦੋਂ ਵਿਆਹ ਕਰਕੇ ਲੈ ਕੇ ਆਏ ਉਹਨੂੰ ਕੋਈ ਵੀ ਕਿਸੇ ਬਿਮਾਰੀ ਦਾ ਸ਼ਿਕਾਇਤ ਹੋ ਸਕਦੀ ਹੈ, ਤੁਸੀਂ ਬਿਮਾਰ ਹੋ ਸਕਦੇ ਆ, ਤੁਹਾਡੀ ਵਾਈਫ ਬਿਮਾਰ ਹੋ ਸਕਦੀ ਹੈ, ਤੁਹਾਡੀ ਜ਼ਿੰਮੇਵਾਰੀ ਬਣਦੀ ਹੈ ਉਸ ਲੜਕੀ ਦਾ, ਤੁਸੀਂ ਲਾਵਾਂ ਲਈਆਂ ਆ, ਸੋ ਇਹ ਮੈਟਰ ਨਹੀਂ ਕਰਦਾ, ਦਿਸ ਇਜ਼ ਯੋਰ ਰਿਸਪੋਂਸੀਬਿਲਟੀ ਕਿ ਆਪਣੀ ਵਾਈਫ ਦੀ ਜ਼ਿੰਦਗੀ ਨੂੰ ਤੁਸੀਂ ਪ੍ਰੋਪਰ ਹੋਣਾ। ਤੁਸੀਂ ਉਹਨੂੰ ਝੀਟਾਂ ਮਾਰੀਆਂ ਔਰ ਤੁਸੀਂ ਉਹਨੂੰ ਚਪੇੜਾਂ ਮਾਰੀਆਂ, ਫਿਜ਼ੀਕਲੀ ਯੂ ਕੈਨ ਬੀ ਚਾਰਜ, ਵਾਈ ਯੂ ਡੂ ਦੈਟ? ਸਰ ਇੱਕ ਗੱਲ ਸੁਣ ਲਓ, ਇਹ ਗੱਲ ਇਹਨਾਂ ਦੇ ਫੁੱਫੜ ਭੂਆ ਦੇ ਵਿੱਚ ਔਰ ਬਚੋਲੇ, ਆਈ ਡੋਨਟ ਕੇਅਰ ਅਬਾਊਟ ਯੂਅਰ ਫੁੱਫੜ ਐਂਡ ਭੂਆ, ਆਈ ਐਮ ਟਾਕਿੰਗ ਟੂ ਯੂ, ਤੁਸੀਂ ਉਸ ਲੜਕੀ ਨੂੰ ਹੱਥ ਮਾਰੇ, ਹੱਥ ਲਾਇਆ ਉਹਦੇ? ਸਰ ਮੈਨੂੰ, ਮੈਂ ਸਰ ਕਿੱਦਾਂ ਤੁਹਾਨੂੰ ਵਿਸ਼ਵਾਸ ਦੇਵਾਂ, ਮੈਂ ਕਸਮ ਨਹੀਂ ਖਾ ਸਕਦਾ, ਮੈਂ ਝੂਠ ਤਾਂ ਸਰ ਬੋਲ ਨਹੀਂ ਸਕਦਾ, ਤੇ ਮੈਂ ਥੱਪੜ ਮਾਰਿਆ
ਤੁਸੀਂ ਆਪੇ ਸਰ ਇੰਨਾ ਸੋਚ ਲਓ ਕਿ 4 ਮਹੀਨੇ ਦੇ ਵਿੱਚ ਸਾਡੀ ਕਿਹੜੀ ਏਦਾਂ ਦੀ ਗੱਲ ਹੋ ਸਕਦੀ ਜਿਹੜੀ ਮੈਂ ਅੱਛਾ ਤੁਸੀਂ ਚਲ ਠੀਕ ਹੈ ਤੁਸੀਂ ਹੱਥ ਨਹੀਂ ਲਾਏ ਆ ਤੇ ਥੱਪੜੀ ਮਾਰ ਠੀਕ ਹੈ ਚਲੋ 1 ਮਿੰਟ ਲਈ ਮੈਂ ਇਸ ਨੂੰ ਰੋਕੋ ਤੁਸੀਂ ਐਲੀਗੇਸ਼ਨ ਲਾਏ ਆ ਇਹਨਾਂ ਤੇ ਕਿ ਪੂਰੇ ਚੌਕੇ ਲੱਗ ਗਏ ਕੁੜੀ ਵਾਲੇ ਪੂਰੇ ਸਰਚ ਮਾਰਨੇ ਆ ਵਾਈ ਯੂ ਡੂਇੰਗ ਲਾਈਕ ਨੌਨਸੈਂਸ ਇਹਨਾਂ ਸਰਚ ਮਾਰਨੇ ਪਰਮਜੀਤ ਨੇ ਆਪਣੇ ਸਰਚ ਮਾਰਨੇ ਲਿਆ ਕੇ ਪੂਰੇ ਪਲੀਜ਼ ਸਰ ਮੇਰੀ ਗੱਲ ਸੁਣ ਲਓ ਇਹਨਾਂ ਦੀ ਗੱਲ ਤੁਸੀਂ ਸੁਣ ਲਈ ਹੁਣ ਮੇਰੀ ਸੁਣ ਲਓ ਪਲੀਜ਼ ਇਹ ਸਰ ਗੱਲ ਐਦਾਂ ਹੋਈ ਸੀਗੀ ਜਦੋਂ ਲੜਕੀ ਨੇ ਜਾਣਾ ਸੀਗਾ ਬਾਹਰ ਜਦੋਂ ਸਰ ਲੜਕੀ ਨੇ ਬਾਹਰ ਜਾਣਾ ਸੀਗਾ ਜਾਣ ਤੋਂ 2 ਦਿਨ ਪਹਿਲਾਂ ਮੈਂ ਉਹਦੀ ਟਿਕਟ ਕਰਵਾਉਣ ਲਈ ਚਲੇ ਗਿਆ ਪਤਾ ਕਰਨ ਲਈ ਸਰ ਗਿਆ ਸੀਗਾ ਨਵਾਂ ਸ਼ਹਿਰ ਇਹਨਾਂ ਦਾ ਪੂਰਾ ਪਰਿਵਾਰ ਆਇਆ ਜੋ ਉਹਨਾਂ ਨੂੰ ਗਹਿਣੇ ਗੱਤੇ ਜੋ ਪਾਏ ਹੋਏ ਸੀਗੇ ਸਰ ਸਾਰਾ ਕੁਛ ਔਰ ਜੋ ਵੀ ਕੱਪੜੇ ਲੇੜਾ ਤੇੜਾ ਸਭ ਕੁਛ ਚੱਕ ਕੇ ਸਰ ਲੈ ਗਏ ਠੀਕ ਹੈ ਜੀ ਜਦੋਂ ਸਰ ਉਹਨਾਂ ਨੇ ਜਾਣਾ ਸੀਗਾ ਫਲਾਈਟ ਲਈ ਜਾਣਾ ਸੀਗਾ ਉਦੋਂ ਮੈਨੂੰ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਜਿਹੜੇ ਸਮਾਨ ਹੈਗਾ ਤੇ ਆਪਣੀ ਮੈਂ ਮੰਮੀ ਨੂੰ ਦੇ ਦਿੱਤਾ ਮੈਂ ਚੱਕ ਕੇ ਦੇ ਦਿੱਤਾ ਮੈਂ ਉਹਨੂੰ ਇਸੇ ਗੱਲ ਲਈ ਸਰ ਇੱਥੇ ਸਰ ਸਾਡੀ ਬਹਿਸ ਇਹ ਹੋਈ ਸੀਗੀ ਕਿ ਜਦ ਤੂੰ ਦਿੱਤੇ ਹੈ ਜਾਂ ਉਹ ਲੈ ਕੇ ਗਏ ਹੈ ਤੂੰ ਘੱਟੋ ਘੱਟ ਮੈਂ ਤੇਰਾ ਵਾਈ ਹਸਬੈਂਡ ਆ ਤੂੰ ਸੱਚ ਘੱਟੋ ਘੱਟ ਮੈਨੂੰ ਤਾਂ ਦੱਸ ਕਹਿੰਦੀ ਫਿਰ ਕਿਆ ਗੱਲ ਹੋਈ ਜੇ ਮੈਂ ਦੇਤੇ ਉਹ ਵੀ ਤਾਂ ਮੇਰਾ ਹੀ ਆਪਣਾ ਹੀ ਘਰ ਆ ਮੈਂ ਤਾਂ ਦੇਤੇ ਯਾਰ ਇਟਸ ਓਕੇ ਤੂੰ ਘੱਟੋ ਘੱਟ ਇੰਨਾ ਬੜਾ ਫੈਸਲਾ ਲਿਆ ਠੰਡਕੰਡ ਭਾਵੇਂ ਕਿ ਜੋ ਇਹਨਾਂ ਨੇ ਲੀੜਾ ਦਿੱਤਾ ਸੀਗਾ ਜਾਂ ਕੱਪੜੇ ਦਿੱਤੇ ਸੀ ਜਾਂ ਗਹਿਣੇ ਦਿੱਤੇ ਸੀ ਉਹਨੂੰ ਚੌਕੇ ਲੈ ਗਏ ਪਰਮਜੀਤ ਤੁਹਾਡੀ ਲੜਕੀ ਹਾਂ ਇੱਕ ਮਿੰਟ ਸਰ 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 ਪਲੀਜ਼ ਸਰ ਮੈਂ ਸਰ ਬਹੁਤ ਸਾਰਾ ਸਰ ਮੈਂ ਹਾਂ ਗੋ ਹੈਡ ਹਾਂ ਸਰ ਦੇਖੋ ਸਰ ਹੁਣ ਇਹਨੇ ਕਿਹਾ ਹੈ ਕਿ ਮੈਂ ਉੱਥੇ ਹੈ ਨਹੀਂ ਸੀ ਮੈਂ ਘਰੋਂ ਬਾਹਰ ਸੀ ਸਰ ਸਭ ਤੋਂ ਪਹਿਲੇ ਤੁਸੀਂ ਕਾਲ ਡਿਟੇਲ ਨਿਕਾਲੋ ਕਿ ਪਰਮਜੀਤ ਦਾ ਨੰਬਰ ਅਨੁਰਾਗ ਦਾ ਨੰਬਰ ਅਨੁਰਾਗ ਦੇ ਡੈਡੀ ਦਾ ਨੰਬਰ ਅਨੁਰਾਗ ਦੀ ਮੰਮੀ ਦਾ ਨੰਬਰ ਅਨੁਰਾਗ ਦੀ ਭਾਬੀ ਦਾ ਅਨੁਰਾਗ ਦੇ ਵੀਰੇ ਦਾ ਨੰਬਰ ਔਰ ਮੇਰੀ ਮਿਸੇ ਦਾ ਨੰਬਰ ਕਿ ਸਾਰੇ ਨੰਬਰ ਇੱਕਦਮ ਘਰੇ ਪ੍ਰੈਜੈਂਟ ਹੈਗੇ ਸੀ ਕਿ ਨਹੀਂ ਸੀ ਨੰਬਰਾਂ ਛੱਡੋ ਨੰਬਰਾਂ ਦੀ ਗੱਲ ਨਹੀਂ ਹੈ ਪਰ ਪਰਮਜੀਤ ਤੁਹਾਡੀ ਲੜਕੀ ਨੇ ਇਹ ਕਿਉਂ ਫੈਸਲਾ ਲਿਆ ਸਮਾਨ ਚੁੱਕਣ ਦਾ ਨਹੀਂ ਸਰ ਬਿਲਕੁਲ ਸਰ ਮੈਂ ਸਰ ਉਹੀ ਸਮਝ ਰਿਹਾ ਸਰ ਉਹੀ ਦੱਸ ਰਿਹਾ ਸਰ ਮੇਰੀ ਬੇਟੀ ਨੇ ਕੋਈ ਸਮਾਨ ਨਹੀਂ ਚੱਕਿਆ ਸਰ ਕੋਈ ਅਸੀਂ ਸਮਾਨ ਲੈ ਕੇ ਨਹੀਂ ਗਏ ਸਰ ਸਰ ਇੱਕ ਵੀ ਕੱਪੜਾ ਨਹੀਂ ਅਸੀਂ ਲੈ ਗਏ ਇਹਦੀ ਮੰਮੀ ਨੇ ਸਿਰਫ 4 ਸੂਟ ਸੀ ਆਪਣੇ ਹੱਥਾਂ ਦਿੱਤੇ ਹੈਗੇ ਜੋ ਕਿ ਇਹ ਕਹਿੰਦੀ ਕਿਸੇ ਨੇ ਪਾਣੇ ਨਹੀਂ ਹੈਗੇ ਇਹ ਤੁਸੀਂ ਕਿਸ ਨੂੰ ਦੇ ਦਿਓ ਠੀਕ ਹੈ ਸਰ ਉਹ ਲਿਆ ਕੇ ਅਸੀਂ ਕਿਸ ਨੂੰ ਦੇ ਦਿੱਤੇ ਹੋਰ ਠੀਕ ਹੈ ਸਰ ਇਹਦੀ ਮੰਮੀ ਘਰੇ ਸੀ ਡੈਡੀਆਂ ਦਾ ਘਰੇ ਸੀ ਅਨੁਰਾਗ ਖੁਦ ਘਰੇ ਸੀ ਬ੍ਰਦਰਾਂ ਦਾ ਘਰੇ ਸੀ ਅਰੀ ਭਾਬੀ ਘਰੇ ਸੀ ਔਰ ਸਰ ਬੋਲ ਰਹੇ ਹੈ ਅਨੁਰਾਗ ਕਹਿੰਦਾ ਮੈਂ ਆਫ ਜਾਣਾ ਹੈ ਔਰ ਇਹਦੀ ਮੰਮੀ ਕਹਿੰਦੀ ਹੈ ਮੈਂ ਜਾਣਾ ਕਲੀਆ ਸ਼ਰੀਫ ਰਾਜਸਥਾਨ ਦੇ ਵਿੱਚ ਆਪਣੀ ਬਹੂ ਨੂੰ ਲੈ ਕੇ ਔਰ ਆਪਣੇ ਬੇਟੇ ਨੂੰ ਲੈ ਕੇ ਔਰ ਸਾਨੂੰ ਇਹ ਘਰੇ ਛੱਡ ਕੇ ਸਭ ਚਾਰੇ ਜਣੇ ਘਰੋਂ ਬਾਹਰ ਹੋ ਗਏ ਸਿਰਫ ਇਹਦਾ ਡੈਡੀ ਘਰੇ ਸੀ ਔਰ ਵਿਸ਼ਾਲੀ ਘਰੇ ਸੀ ਅਸੀਂ ਆਪਣੀ ਬੇਟੀ ਕੋਲ ਅੱਧਾ ਘੰਟਾ ਬੈਠੇ ਅੱਧੇ ਘੰਟੇ ਬਾਅਦ ਸਰ ਅਸੀਂ ਵੀ ਆ ਗਏ ਵਾਪਸ ਅੱਛਾ ਐਨੀਵੇ ਓਕੇ ਹੋਲਡ ਔਨ ਇਹ ਆਪਣੇ ਅਨੁਰਾਗ ਚਲੋ ਇਹ ਤੁਹਾਡੀ ਵਾਈਫ ਨੂੰ ਵਾਈਫ ਨੇ ਇਹ ਸਾਰਾ ਸਮਾਨ ਚੌਕੇ ਉਰੋਂ ਦਿੱਤਾ ਜਦੋਂ ਉਹਨੇ ਪਹਿਲੀ ਵਾਰੀ ਕੈਨੇਡਾ ਆਉਣਾ ਸੀ ਤੇ ਉਸ ਤੋਂ ਬਾਅਦ ਤੇਰੀ ਵਾਈਫ ਤੇ ਨਾਲ ਬੋਲਦੀ ਰਹੀ ਹੈ ਕਿੰਨੇ ਮਹੀਨੇ ਲਗਾਤਾਰ ਸਰ ਉਸ ਤੋਂ ਬਾਅਦ ਮਹੀਨਾ ਡੇਢ ਮਹੀਨਾ ਬਸ ਏਦਾਂ ਗੱਲਾਂ ਹੋਈਆਂ ਸਵੇਰ ਨੂੰ ਉੱਥੇ ਜਾ ਕੇ ਪਹੁੰਚ ਕੇ ਮੈਸੇਜ ਕਰਨਾ ਹੈਲੋ ਮੇਰੇ ਕੋਲ ਸਰ ਪ੍ਰੋਪਰ ਚੈਟ ਪਈ ਹੈ ਜੋ ਮੈਂ ਉਹਨੂੰ ਗਲਤ ਬੋਲਿਆ ਜੋ ਮੈਂ ਉਹਨੂੰ ਸਹੀ ਬੋਲਿਆ ਅੱਜ ਤੱਕ ਮੇਰੇ ਕੋਲ ਸਾਰਾ ਕੁਝ ਪਿਆ ਮੈਂ ਤੁਹਾਨੂੰ ਪ੍ਰੋਪਰ ਜਦੋਂ ਤੁਹਾਡੀ ਵਾਈਫ ਕੈਨੇਡਾ ਚਲ ਜਾਂਦੀ ਹੈ ਉਸ ਤੋਂ ਬਾਅਦ ਪਰਮਜੀਤ ਜੀ ਤੁਸੀਂ ਇਸ ਲੜਕੇ ਨਾਲ ਸੰਪਰਕ ਰੱਖ ਰਹੇ ਹੋ ਤੁਸੀਂ ਫਿਰ ਆਪਣੀ ਸੌਰੀ ਘਰ ਜਾਂਦੇ ਰਹੇ ਹੋ ਹਾਂ ਸਰ ਮੈਂ ਤੁਹਾਨੂੰ ਦੱਸਦਾ ਸਰ ਸਾਰਾ ਹੀ ਸਰ ਜਦੋਂ ਬੇਟੀ ਨੂੰ ਪਛਾਣ ਗਏ ਇਹਨੇ ਮੈਨੂੰ ਫੋਨ ਕੀਤਾ ਕਿ ਤੁਹਾਨੂੰ ਸਾਰਿਆਂ ਨੂੰ ਆਉਣ ਦੀ ਜ਼ਰੂਰਤ ਨਹੀਂ ਹੈਗੀ ਤੁਸੀਂ ਇਕੱਲੇ ਆ ਜਾਓ ਅਸੀਂ ਜਾ ਰਹੇ ਹਾਂ ਤੁਸੀਂ ਪਿੱਛੋਂ ਆ ਜਾਓ ਸਰ ਤੇ ਸਰ ਮੈਂ ਇਹ ਆਪਣੇ ਸਾਰੇ ਪਰਿਵਾਰ ਨੂੰ ਲੈ ਕੇ ਗਿਆ ਤੇ ਮੈਂ ਆਪਣੀ ਬੇਟੀ ਛੱਡਾਂ ਮੈਂ ਇਕੱਲਾ ਕਿਵੇਂ ਜਾਵਾਂ ਮੈਂ ਆਪਣੀ ਸਿਸਟਰ ਨੂੰ ਦੋਨਾਂ ਨੂੰ ਆਪਣੀ ਮਿਸੀ ਨੂੰ ਆਪਣੀ ਬੇਟੀ ਨੂੰ ਲੈ ਕੇ ਇਹਨਾਂ ਦੇ ਪਿੱਛੇ ਪਿੱਛੇ ਗਏ ਇਹ ਮੈਂ ਤੋਂ ਪਹਿਲੇ ਅੰਮ੍ਰਿਤਸਰ ਪਹੁੰਚ ਗਏ ਸੀ ਉੱਥੇ ਅੰਮ੍ਰਿਤਸਰ ਜਾ ਕੇ ਸਰ ਇਹਨਾਂ ਬੰਦਿਆਂ ਸਾਡੇ ਨਾਲ ਕੋਈ ਅੱਖ ਨਹੀਂ ਲਾਈ ਪਰਮੀਤ ਮੇਰਾ ਸਵਾਲ ਇਹ ਆ ਕਿ ਜਦੋਂ ਤੁਹਾਡੀ ਲੜਕੀ ਕੈਨੇਡਾ ਚਲ ਜਾਂਦੀ ਹੈ ਉਸ ਤੋਂ ਬਾਅਦ ਵਿੱਚ ਤੁਸੀਂ ਆਪਣੇ ਕੁੜਮਾਂ ਦੇ ਜਾਂਦੇ ਰਹੇ ਹੋ ਜਾਂ ਨਹੀਂ ਰਹਿ ਗਏ ਹੋ ਮੁੜ ਕੇ ਗਏ ਵੀ ਇੱਕ ਨਹੀਂ ਗਏ ਦੇਖੋ ਸਰ ਜਦੋਂ ਸਰ ਮੈਨੂੰ ਟਾਈਮ ਮਿਲਦਾ ਸੀ ਜਦੋਂ ਛੁੱਟੀ ਜਾਂਦਾ ਸੀ ਉਦੋਂ ਗਿਆ ਲੇਕਿਨ 2 ਵਾਰੀ ਮੈਂ ਘਰੇ ਗਿਆ ਹਾਂ ਬਿਲਕੁਲ ਮੈਰਿਜ ਵਾਸਤੇ ਗਿਆ ਸੀ ਸਪੈਸ਼ਲੀ ਪਟਿਆਲੇ ਤੋਂ ਗਿਆ ਮੁੜ ਕੇ ਵਾਪਸ ਮੁੜ ਕੇ ਪਟਿਆਲੇ ਮੈਂ ਡਿਊਟੀ ਆਉਣਾ ਸੀ ਤੇ ਮੈਂ ਘਰੇ ਗਿਆ ਇਹਨਾਂ ਦੇ ਘਰੇ ਨਹੀਂ ਗਿਆ ਮੈਂ ਕਿਉਂਕਿ ਸਰ ਮੈਂ ਤੁਹਾਨੂੰ ਐਵੇਂ ਕਹਿੰਦਾ ਜਦੋਂ ਬੰਦਾ ਕੋਈ ਮੈਰਿਜ ਜਾਂਦਾ ਹੈਗਾ ਇਹਦਾ ਡੈਡੀ ਮੈਨੂੰ ਮੈਰਿਜ ਕੁਝ ਮਿਲਦਾ ਹੈ ਮੈਂ ਉਹਨੂੰ ਪੁੱਛਿਆ ਕਿ ਅਨੁਰਾਗ ਕਿਵੇਂ ਕਹਿੰਦਾ ਠੀਕ ਹੈ ਤੇ ਸਰ ਮੈਂ ਕਿਹਾ ਠੀਕ ਹੈ ਚਲੋ ਮੈਂ ਮੁੜ ਕੇ ਵਾਪਸ ਆ ਗਿਆ ਤੇ ਇਹਦਾ ਡੈਡੀ ਸਰ ਮੇਰੇ ਤੇ ਬਲੇਮ ਲਾ ਰਿਹਾ ਕਿ ਮੇਰਾ ਬੇਟਾ ਸੀਰੀਅਸ ਸੀ ਬਹੁਤ ਜ਼ਿਆਦਾ ਬਿਮਾਰ ਸੀ ਤੇ ਤੁਸੀਂ ਉਹਦੀ ਖਬਰ ਵੀ ਨਹੀਂ ਪੁੱਛੀ ਹੈਗੀ ਔਰ ਇਹਦੇ ਫਾਦਰ ਨੇ ਸਰ ਮੇਰੀ ਬੇਟੀ ਨੂੰ ਔਰ ਅਨੁਰਾਗ ਨੇ ਕਿਹਾ ਕਿ ਤੇਰੇ ਪਿਓ ਨੇ ਤੈਨੂੰ ਵੇਚਿਆ ਹੈਗਾ ਠੀਕ ਹੈ ਸਰ ਇਹ ਅਨੁਰਾਗ ਦੇ ਵਰਡ ਸੀ ਬੇਟੀ ਨੂੰ ਕਿਹਾ ਕਿ ਤੈਨੂੰ ਵੇਚਿਆ ਹੈ ਜਿਸ ਤੋਂ ਇਹਨਾਂ ਦੀ ਗੱਲ ਹੋਣੀ ਬੰਦ ਹੋਈ ਹੈ ਬਿਲਕੁਲ ਅਨੁਰਾਗ ਨੇ ਔਰ ਇਹਦੇ ਕੋਲ ਕਿਹਾ ਕਿ ਓਕੇ ਪਰਮਜੀਤ ਹੋਲਡਨ ਅਨੁਰਾਗ ਤੁਹਾਡੀ ਵਾਈਫ ਤੇ ਜਿਹੜੇ ਤੁਸੀਂ ਆਈਲੈਂਡ ਤੇ ਪੈਸੇ ਖਰਚੇ ਕਿੰਨੇ ਖਰਚੇ 16 ਲੱਖ ਸਰ 25 ਲੱਖ ਰੁਪਿਆ ਟੋਟਲ ਸਾਡਾ ਖਰਚ ਹੋਇਆ 25 ਤੋਂ 26 ਲੱਖ ਤੁਸੀਂ 25 ਲੱਖ ਰੁਪਿਆ ਤੁਸੀਂ ਬੈਂਕ ਵਿੱਚ ਜਮ੍ਹਾਂ ਕਰਾਇਆ ਕਿਹਦੇ ਅਕਾਊਂਟ ਵਿੱਚ ਕਰਾਇਆ ਸਰ ਮੇਰੇ ਮੰਮੀ ਦੇ ਅਕਾਊਂਟ ਦੇ ਵਿੱਚੋਂ ਸਾਰੇ ਪੈਸੇ ਆਪਣੇ ਫਾਦਰ ਸਾਹਿਬ ਦੇ ਇਹਨਾਂ ਨੂੰ ਪੁੱਛੋ ਇਹਨਾਂ ਦੇ ਅਕਾਊਂਟ ਦੇ ਵਿੱਚ ਆਏ ਹੈ ਜਾਂ ਕਿਹਦੇ ਅਕਾਊਂਟ ਵਿੱਚ ਪਾਏ ਤੁਸੀਂ ਨਾਲ ਆਉਦਾ ਸਰ ਬੈਂਕ ਆਫ
ਇਹਨਾਂ ਦਾ ਅਕਾਊਂਟ ਹੈਗਾ ਬੈਂਕ ਆਫ ਇੰਡੀਆ ਦੇ ਵਿੱਚ ਬਲਾਚੌਰ ਦੇ ਵਿੱਚ। ਮੇਰਾ ਸਵਾਲ ਸਟੇਟ ਫਾਰਵਰਡ ਆ, ਡੋਂਟ ਬੀ ਕੰਪਲੀਕੇਟਡ ਦਿਸ ਮੈਟਰ ਪਲੀਜ਼। ਮੇਰਾ ਬਿਲਕੁਲ ਸਿੰਪਲੀਫਾਈ ਮੈਂ ਕਰ ਰਿਹਾ ਇਸ ਕੁਐਸਚਨ ਨੂੰ। ਤੁਸੀਂ ਆਪਣੇ ਅਕਾਊਂਟ ਵਿੱਚੋਂ ਪੈਸੇ ਜੋ ਟ੍ਰਾਂਜੈਕਸ਼ਨ ਹੋਈ ਆ ਉਹ ਕਿਹਦੇ ਅਕਾਊਂਟ ਵਿੱਚ ਪਾਏ? ਆਪਣੇ ਸੌਰਵ ਸਾਹਿਬ ਦੇ ਪਾਏ ਆ? ਹਾਂਜੀ ਸਰ ਬਿਲਕੁਲ। ਔਰ ਇੱਕੋ ਵਾਰ ਪਾਏ ਆ, ਦੋ ਵਾਰੀ ਪਾਏ ਆ, ਤਿੰਨ ਵਾਰੀ ਪਾਏ ਆ? ਕੈਸ਼ ਵੀ ਦਿੱਤੇ ਆ ਸਰ? ਮੈਂ ਸਰ 5 ਲੱਖ ਰੁਪਏ ਇਹਨਾਂ ਦੇ ਅਕਾਊਂਟ ਦੇ ਵਿੱਚ ਸੇਮ ਡੇ ਕੈਸ਼ ਕਰਾਇਆ ਸੀਗਾ। 5,17,300 ਰੁਪਇਆ ਮੇਰੇ ਮੰਮੀ ਦੇ ਅਕਾਊਂਟ ਚੋਂ ਇਹਨਾਂ ਦੇ ਟ੍ਰਾਂਸਫਰ ਹੋਏ ਆ। 1,00,000 ਰੁਪਇਆ ਸਰ ਮੇਰੇ ਜਿਹੜੇ ਬ੍ਰਦਰ ਹੈ ਉਹਨਾਂ ਦੇ ਅੱਗੇ ਜਿਹੜੇ ਬ੍ਰਦਰ ਇਨ ਲਾਅ ਹੈ ਉਹਨਾਂ ਨੇ ਇਹਨਾਂ ਦੇ ਅਕਾਊਂਟ ਦੇ ਵਿੱਚ 25,000 ਰੁਪਇਆ ਕਰਕੇ 4 ਵਾਰੀ ਐਂਟਰੀ ਕੀਤੀ ਹੈ। ਲਾਸਟ ਦੇ ਵਿੱਚ ਸਰ 20,000 ਰੁਪਇਆ ਇੱਕ ਸਿਰਫ ਘੱਟ ਗਿਆ ਸੀਗਾ ਫੀਸ ਲਈ, ਸਿਰਫ 20,000। ਸੋ ਟੋਟਲ ਤੁਸੀਂ ਜਿਹੜੇ ਪੈਸੇ ਪਾਏ ਆ ਉਹ 25,00,000 ਪਾਇਆ ਤੁਸੀਂ ਕਹਿ ਰਹੇ ਹੋ, ਤੁਹਾਡੇ ਕੋਲ ਪ੍ਰੂਫ ਹੈਗਾ ਆ? ਹਾਂਜੀ ਸਰ ਟੋਟਲ ਪ੍ਰੋਪਰ ਸਾਰਾ ਬਿੱਲ ਸਾਰਾ ਕੁਝ ਪੱਕੇ ਬਿੱਲ ਹੈ ਜੀ ਮੇਰੇ ਕੋਲ। ਆਈ ਡੋਂਟ ਕੇਅਰ ਬਿੱਲ, ਆਈ ਏਮ ਟਾਕਿੰਗ ਅਬਾਊਟ ਬਿੱਲ ਤੁਸੀਂ ਬਣਾ ਲੈਂਦੇ ਹੋ ਦੁਕਾਨਾਂ ਤੋਂ, ਆਈ ਨੋ ਦੈਟ, ਓ ਫੋਰਗੇਟ ਅਬਾਊਟ ਦੈਟ, ਆਈ ਏਮ ਟਾਕਿੰਗ ਅਬਾਊਟ ਬੈਂਕ ਦੇ ਅਕਾਊਂਟ ਵਿੱਚੋਂ ਪੈਸਾ ਕਿੰਨਾ ਗਿਆ ਸਰ? ਜਿਹੜਾ ਆਪਣਾ GIC ਔਰ ਜਿਹੜਾ ਹੈਗਾ ਆਪਣਾ ਫੀਸ ਸਾਰੇ ਬੈਂਕ ਦੇ ਥਰੂ ਗਏ ਹੈ ਜੀ। ਕਿੰਨਾ ਪੈਸਾ ਗਿਆ ਬੈਂਕ ਰਾਹੀਂ? ਬੈਂਕ ਰਾਹੀਂ ਸਰ ਟੋਟਲ 7,73,000 ਰੁਪਏ, ਜਿਹੜਾ 2 ਵਾਰੀ GIC ਗਿਆ ਸਰ, ਕੁਝ ਪ੍ਰੋਬਲਮ ਹੋ ਗਈ ਸੀ ਪਾਸਪੋਰਟ ਦੇ ਨਾਮ ਕਰਕੇ। ਸੋ ਤੁਸੀਂ 7,00,000 ਰੁਪਇਆ ਜਿਹੜਾ ਹੈ ਤੁਹਾਡੇ ਕੋਲ ਉਹ ਪ੍ਰੂਫ ਹੈ ਜਿਹੜਾ ਤੁਸੀਂ ਬੈਂਕ ਰਾਹੀਂ ਪਾਏ, ਹੋਰ ਕੋਈ ਤੁਹਾਡੇ ਕੋਲ ਪ੍ਰੂਫ ਨਹੀਂ ਹੈ? ਨਹੀਂ ਸਰ, 11,47,000 ਰੁਪਏ ਬੈਂਕ ਦਾ ਜਿਹੜੀ ਫੀਸ ਹੈ, 7,73,000 GIC ਉਹ ਸਾਡਾ ਦੋਨਾਂ ਦਾ ਅਕਾਊਂਟ ਜੁਆਇੰਟ ਸੀਗਾ ਜੀ, ਉਹਦੇ ਵਿੱਚ ਅਸੀਂ ICIC ਬੈਂਕ ਦੇ ਵਿੱਚ ਜਦੋਂ ਬਲੌਗਿੰਗ ਅਕਾਊਂਟ ਖੋਲਿਆ। ਕਿੰਨਾ ਕਿੰਨਾ ਪ੍ਰੂਫ ਜਿਹੜਾ ਹੈ ਬੈਂਕ ਦੇਵੇਗੀ ਕਿ ਇੰਨਾ ਬੈਂਕ ਰਾਹੀਂ ਟ੍ਰਾਂਜੈਕਸ਼ਨ ਹੋਇਆ? ਕਿੰਨਾ ਲੱਖ ਸਰ? 19,50,000 ਰੁਪਏ। ਓਕੇ ਫਾਈਨ ਫਾਈਨ ਓਕੇ। ਪਰਮਜੀਤ, ਹੁਣ ਤੁਹਾਡੀ ਲੜਕੀ ਇਸ ਲੜਕੇ ਦੇ ਨਾਲ ਰਹਿਣਾ ਚਾਹੁੰਦੀ ਜਾਂ ਨਹੀਂ? ਹਾਂ ਸਰ, ਮੈਂ ਤੁਹਾਨੂੰ ਸਾਰੀ ਗੱਲ ਦੱਸਾਂ ਸਰ, ਇੱਕ ਮਿੰਟ ਸਰ। ਜਿਹੜੀ ਨੇ ਕਿਹਾ 11,00,000 ਰੁਪਏ ਸਰ, ਇਹਨਾਂ ਨੇ ਮੈਨੂੰ ਕਿਹਾ ਕਿ ਸਾਡਾ ਅਗਰ ਅਸੀਂ ਫੋਰਗੇਟ ਅਬਾਊਟ ਆਈ ਨੋ ਲਿਸਨ ਦਿਸ ਪਾਰਟ, ਮੇਰੇ ਕੋ ਟਾਈਮ ਨਹੀਂ ਨਾ। ਤੁਹਾਡੀ ਲੜਕੀ ਮੈਨੂੰ ਵੀ ਪੂਰਾ ਹੱਕ ਹੈ ਸਰ, ਮੈਨੂੰ ਪੂਰਾ ਹੱਕ ਆਪਣੀ ਗੱਲ ਬੋਲਣ ਦਾ। ਨੋ, ਇਸ ਮੈਰ ਔਰ ਇਸ ਮੈਂ ਸੁਣ ਚੁੱਕਾ ਆਲਰੇਡੀ, ਇਸ ਨਾਫ ਮੇਰੇ ਕੋ ਨਾਫ ਸਰ, ਮੈਂ ਤਾਂ ਦੱਸ ਰਿਹਾ ਨਾ ਸਰ, ਇਹਨਾਂ ਨੇ ਆਈ ਹੈਵ ਇਨਾਫ ਪ੍ਰੂਫ ਟੂ ਪ੍ਰੋਸੀਡ ਦਿਸ ਮੈਟਰ। ਮੇਰਾ ਸਵਾਲ ਇਹ ਆ ਸਰ, ਮੈਟਰੀ ਪ੍ਰੋਬਲਮ ਇਹ ਨਹੀਂ ਹੈਗੀ ਸਰ। ਦੇਖੋ ਸਰ, ਜਦੋਂ ਮੇਰੀ ਤੁਸੀਂ ਮੇਰੀ ਗੱਲ ਹੀ ਸੁਣਗੇ ਪੂਰੀ, ਤਾਂ ਤੁਹਾਨੂੰ ਪਤਾ ਕਿਵੇਂ ਲੱਗਿਆ ਕੌਣ ਝੂਠ ਬੋਲਿਆ ਕੌਣ ਸੱਚ ਬੋਲ ਰਿਹਾ ਸਰ? ਮੇਰੀ ਗੱਲ ਤਾਂ ਸੁਣੋ ਸਰ, ਪਲੀਜ਼ ਮੇਰੀ। ਪਰਮਜੀਤ, ਹੋਲਡ ਆਨ 1 ਸੈਕਿੰਡ। ਪਰਮਜੀਤ, ਲਿਸਨ ਟੂ ਮੀ ਵਾਂਸ ਕੇਅਰਫੁਲ, ਡੋਂਟ ਟੈਲ ਮੀ ਦੈਟ ਵਾਟ ਸ਼ੁੱਡ ਆਈ ਡੂ ਔਰ ਨਾਟ। ਮੈਨੂੰ ਪਤਾ ਹੈ, ਮੈਂ ਸਮਝ ਗਿਆ, ਮੈਂ ਨਿਆਣਾ ਨਹੀਂ ਗਿਆ, ਤੁਹਾਡੀ ਉਮਰ ਨਹੀਂ ਹੋਣੀ ਜਿੰਨੇ ਮੈਂ ਬ੍ਰੌਡਕਾਸਟ ਨੂੰ ਕਿਹਾ। ਮੈਨੂੰ ਲੋੜ ਨਹੀਂ ਲੰਬੀ ਸਟੋਰੀ ਸੁਣਨ ਦੀ। ਦੇਖੋ, ਯੂ ਮਸਟ ਸਟਾਪ ਇਟ, ਆਈ ਐਮ ਟੈਲਿੰਗ ਯੂ ਮਸਟ ਸਟਾਪ ਇਟ, ਬੈਟਰ ਯੂ ਸਟਾਪ ਇਟ। ਮੈਂ ਤੁਹਾਨੂੰ ਪੁੱਛ ਰਿਹਾ ਕਿ ਤੁਸੀਂ ਆਪ ਜੀ ਦੀ ਧੀ ਰਾਣੀ ਇਸ ਲੜਕੀ ਨਾਲ ਰਹਿਣਾ ਚਾਹੁੰਦੀ ਹੈ ਜਾਂ ਨਹੀਂ ਰਹਿਣਾ ਚਾਹੁੰਦੀ? ਹਾਂਜੀ ਪਰਮਜੀਤ ਜੀ, ਆਪ ਜੀ ਨੂੰ ਬੇਨਤੀ ਹੈ ਕਿ ਆਪ ਜੀ ਦੀ ਧੀ ਜਿਹੜੀ ਹੈ ਉਹ ਰਹਿਣਾ ਚਾਹੁੰਦੀ ਇਸ ਬੱਚੇ ਨਾਲ ਜਾਂ ਨਹੀਂ? ਸਰ ਪਹਿਲੇ ਮੇਰੀ ਗੱਲ ਤਾਂ ਸੁਣੋ ਸਰ, ਇਹਨਾਂ ਨੇ ਅਭੀ, ਹੁਣ ਮੈਂ ਪਿੰਡ ਛੁੱਟੀ ਗਿਆ ਸੀ 10 ਦਿਨ ਪਹਿਲੇ, ਇਹਨਾਂ ਨੇ ਕਿਸੇ ਬੰਦੇ ਕੋ ਮੈਸੇਜ ਭੇਜਿਆ ਹੈ ਕਿ ਅਸੀਂ ਇਹਦੇ ਡੈਡੀ ਨੇ ਮੈਨੂੰ ਖੁਦ ਕਾਲ ਕਰਕੇ ਕਿਹਾ, ਮੇਰੇ ਕੋਲ ਰਿਕਾਰਡਿੰਗ ਹੈ, ਅਗਰ ਤੁਸੀਂ ਕਹਿੰਦੇ ਤੁਹਾਨੂੰ ਨੰਬਰ ਦਿਓ ਮੈਂ ਤੁਹਾਨੂੰ ਹੁਣੇ ਫਾਰਵਰਡ ਕਰ ਦਿੰਦਾਗਾ। ਇਹਦੇ ਡੈਡੀ ਨੇ ਮੈਨੂੰ ਕਾਲ ਕਰਕੇ ਕਿਹਾ ਕਿ ਅੱਜ ਤੋਂ ਬਾਅਦ ਤੇਰੇ ਨਾਲ ਮੇਰਾ ਕੋਈ ਰਿਸ਼ਤਾ ਨਹੀਂ ਹੈਗਾ, ਮੈਂ ਆਪਣਾ ਮੁੰਡਾ ਬਾਹਰ ਨਹੀਂ ਭੇਜਣਾ ਹੈਗਾ, ਜਿਹੜਾ ਜ਼ੋਰ ਤੇਰੇ ਕੋਲ ਲੱਗਦਾ ਤੂੰ ਲਾ ਲੈ, ਜਿਹੜਾ ਮੇਰੇ ਕੋਲ ਲੱਗਦਾ ਮੈਂ ਲਾਊਂਗਾ। ਮੈਂ ਕਿਹਾ ਦੇਖ ਲਓ, ਤੁਹਾਡੀ ਮਰਜ਼ੀ ਹੈ, ਜਿੱਦਾਂ ਤੁਸੀਂ ਕਰਨਾ ਤੁਹਾਡੇ ਮਗਰ ਆਂਗਾ, ਠੀਕ ਹੈ। ਇਹਦੇ ਫਾਦਰ ਨੇ ਕਿਹਾ, ਇਹਨਾਂ ਅਨੁਰਾਗ ਦੇ ਨੇ, ਇਹ ਮੈਨੂੰ ਇਹ ਵੱਜ ਕਹੇ ਮੈਨੂੰ ਕਿ ਜੋ ਜੀ ਹੋਲਡ ਆਨ, ਇਹਦੇ ਫਾਦਰ ਨੇ ਕੀ ਕਿਹਾ, ਕੀ ਰਿਕਾਰਡਿੰਗ ਆ, ਉਹ ਡਿਫਰੈਂਟ ਇਸ਼ੂ ਆ। ਅੱਜ ਅਸੀਂ ਸ਼ੋਅ ਦੇ ਵਿੱਚ ਜਾਣਨਾ ਚਾਹੁੰਦੇ ਹਾਂ ਕਿ ਆਪ ਜੀ ਦੀ ਧੀ ਤੁਸੀਂ ਇਹਨਾਂ ਨਾਲ ਰਿਸ਼ਤਾ ਰੱਖਣਾ ਚਾਹੁੰਦੇ ਹੋ ਜਾਂ ਨਹੀਂ ਰੱਖਣਾ ਚਾਹੁੰਦੇ, ਮੈਂ ਤੁਹਾਨੂੰ ਪੁੱਛ ਰਿਹਾ। ਮੈਨੂੰ ਬੋਲਣ ਦਾ ਅਧਿਕਾਰ ਹੀ ਨਹੀਂ ਹੈਗਾ ਸਰ ਮੈਂ ਲੋੜ ਤੋਂ ਵੱਧ ਬੋਲ ਚੁੱਕੇ ਹੋ ਸਰ, ਮੈਂ ਲੋੜ ਤੋਂ ਵੱਧ ਬਿਲਕੁਲ ਇੱਕ ਇੱਕ ਸ਼ਬਦ ਜੋ ਸਹੀ ਬੋਲ, ਮੈਂ ਗਲਤ ਨਹੀਂ ਬੋਲਾਂਗਾ, ਬਿਲਕੁਲ ਸਹੀ ਬੋਲਾਂਗਾ, ਔਰ ਕੋਈ ਵੀ ਸ਼ਬਦ ਅਗਰ ਤੁਹਾਨੂੰ ਲੱਗੇ, ਮੈਂ ਤੁਹਾਨੂੰ ਇੱਕ ਮਿੰਟ ਦੇਣਾ, ਇੱਕ ਮਿੰਟ ਵੀ ਦਵਾਂਗਾ, ਨੋਟ ਮੋਰ ਦੈਨ ਦੈਟ, 1 ਮਿੰਟ, ਗੋ ਅਹੈਡ ਪਲੀਜ਼, ਓਨਲੀ 1 ਮਿੰਟ, ਪਲੀਜ਼ ਕਾਊਂਟ। ਸਿੰਘ ਸਾਹਿਬ ਕਾਊਂਟ ਕਰੋ, 1 ਮਿੰਟ ਤੋਂ ਉੱਪਰ ਨਹੀਂ ਬੋਲਣਗੇ, ਬੋਲੋ, ਗੋ ਅਹੈਡ, 1 2 3 ਗੋ।
सर ये फादर ने अनुराग ने और अनाथ फादर ने कहा कि सानू टैक्स पैना है, तुम सरकारी मुलाजम है, तुम्हें टैक्स नहीं पैना है, अपने अकाउंट कर दो। मेरे सर अकाउंट ने 11 लाख जमा किया, मैं 40,000 टैक्स का मैं भरया, मेरे को पूरी डिटेल हैगी है सर। उस तो बाद इन्होंने मेरी बेटी के अलसन लाए कि दारू पीती हैगी, किसी होर मुंडे रही है, किसी होर मुंडे को लैगी इतों मैरिज करके, पटियाले मुंडे को लैगी मैरिज करके, पूरे मेरे साड़ी बरादरी में आके पता कर सकते कले कले बंदे तो इन्होंने की शब्द मेरी बेटी के अलसन लाए है। ठीक है सर, वो तो की कह रहा है यह अनुराग के वार्ड से। मैंने सर मेरे फोन से मैं कहना तू भैन चो, तो मेरी मिस नू कहना तू दिल्ली है, तेरी बेटी दिल्ली है। गल दसने वाली है तू आ टाइम नहीं मांग रही मेरे को, इन्हों गल वास्ते तू मैं टाइम वेस्ट कर रहा, तू अपनी बेइज्जती आप करा रहे हैं, शर्म नहीं आ रही कुड़ी बारे से गल कर रहा है। शट अप सर, जो वर्ड बोले वो सर, आई एम नॉट शट अप सर। नो लिसन एक्सक्यूज मी बाच योर लैंग्वेज, ਤੁਸੀਂ ਆਪਣੀ ਬੇਟੀ ਆਪਾ ਕਰ ਰਹੇ ਹੋ, ਤੁਸੀਂ ਆਪਣੀ ਵਾਈਫ ਮੈਨੂੰ ਆਪਣੀ ਅਗਰ ਜੋ ਮੇਰੇ ਸਾਥ ਗੁਜ਼ਰਿਆ ਹੈ, ਜੋ ਮੇਰੀ ਬੇਟੀ ਸਾਥ ਨਾਲ ਹੋਇਆ, ਮੈਨੂੰ ਸਰ ਤੁਹਾਨੂੰ ਦੱਸਣ ਦਾ ਹੱਕ ਨਹੀਂ ਹੈ ਕਿ ਤੁਸੀਂ ਸਰ ਕੌਣ ਕੌਣ ਮੇਰੀ ਆਪਣੀ ਧੀ ਦੀ ਮਿੱਟੀ ਆਪਾ ਪਟ ਰਹੇ ਹੋ ਸਰ। ਇਹਨੂੰ ਕਿਹਨੇ ਹੱਕ ਦਿੱਤਾ ਮੇਰੀ ਬੇਟੀ ਨੂੰ ਗੱਲ ਬੋਲਣ ਦੇ, ਇਹਨੂੰ ਕਿਹਨੇ ਹੱਕ ਦਿੱਤਾ ਮੇਰੀ ਬੇਟੀ ਨੂੰ ਗਲਤ ਸ਼ਬਦ ਬੋਲਣ ਦੇ ਸਰ। ਮਿੱਟੀ ਕੀ ਪਿੱਟਣੀ, ਮੇਰੀ ਤਾਂ ਇੱਜ਼ਤ ਪੂਰੀ ਵੈਸੇ ਨਿਲਾਮ ਹੋ ਰੱਖੀ ਹੈ, ਪੂਰੀ ਸਾਡੀ ਬਰਾਦਰੀ ਵਿੱਚ ਦੇਖੋ, ਕੱਲੇ ਕੱਲੇ ਬੰਦੇ ਨੂੰ ਪੁੱਛ ਕੇ ਦੇਖੋ, ਅਸੀਂ ਲੋਕ ਨੂੰ ਮੂੰਹ ਦੇਣ ਚੋਂ ਨਹੀਂ ਡਰਾਂਗੇ। ਪਰ ਵੀ ਤੁਸੀਂ ਦੁਨੀਆ ਜ਼ਰੂਰ ਦੱਸਣਾ ਗੱਲਾਂ ਬੇਟੀ ਨੂੰ ਗਾਲਾਂ ਕੱਢਦਾ, ਪੰਜਾਬੀ ਬੇਟੀ ਨੂੰ ਫੋਨ ਕਰਦੀ ਹੈ, ਬੇਟੀ ਨੂੰ ਗਲਤ ਬੋਲਦਾ ਹੈਗਾ, ਤੂੰ ਕਿੱਥੇ ਜਾ ਕੇ ਫਿਰਦੀ ਹੈ, ਕੀ ਕਰਦੀ ਬੇਟੀ ਨੂੰ ਦੱਸੋ ਸਰ। ਕੈਨੇਡਾ ਵਿੱਚ ਹਾਫ ਕੱਪੜੇ ਕੌਣ ਨਹੀਂ ਪਾਉਂਦਾ, ਸ਼ਾਰਟ ਕੌਣ ਨਹੀਂ ਪਾਉਂਦਾ ਹੈਗਾ? ਮੈਨੂੰ ਇਹਨੇ ਖੁਦ ਵਟਸਐਪ ਤੇ ਲਿਖ ਕੇ ਭੇਜਿਆ ਕਿ ਵਿਸ਼ਾਲ ਜੀ ਕਹਿੰਦੇ ਇਹ ਵੀ ਕੱਪੜੇ ਖੋਲ ਕੇ ਮੌਂਡੇ ਰੱਖ ਲਵੇ। ਇਹ ਅਨੁਰਾਗ ਦੇ ਵਟਸ ਸੀ ਮੈਨੂੰ ਸਰ, ਇੱਕ ਫਾਦਰ ਨੂੰ ਇਹਦਾ ਅਨੁਰਾਗ ਦੇ। ਚਲੋ ਠੀਕ ਹੈ, ਜਿਹੜੇ ਚੀਜ਼ ਲਿਖੇ ਆ ਉਹ ਸਰ ਭੇਜ ਦਿਓ, ਤੁਸੀਂ ਪੇਸ਼ ਕਰ ਦਿਓ, ਕਿਉਂ ਝੂਠ ਬੋਲੀ ਜਾ ਰਹੇ ਹੋ ਸਰ? ਔਰ ਠੀਕ ਹੈ, ਪਰ ਮਾਤਾ ਤੋਂ ਬਾਅਦ ਮੇਰੀ ਬੇਟੀ ਨੂੰ ਕਰੇਗੀ ਖੰਡੀ ਹੋਗੀ ਕੱਲਾ ਦਾ ਗਵਰਨਰ ਬਣਾ ਕੇ। ਬੋਥ ਪਾਰਟੀ ਸਟਾਪ ਇਟ, ਐਸਐਸ ਸਾਹਿਬ ਬੋਥ ਪਾਰਟੀ ਸਟਾਪ ਕਰ ਦੋ। ਪਰਮਜੀਤ ਜੀ, ਮੇਰਾ ਸਵਾਲ ਇਹ ਹੈ ਕਿ ਤੁਸੀਂ ਆਪਣੀ ਧੀ ਰਾਣੀ ਨੂੰ ਇਸ ਘਰ ਵਿੱਚ ਚਾਹੁੰਦੇ ਹੋ ਭੇਜਣਾ, ਹਾਂ ਜਾਂ ਨਾ? ਸਰ ਮੇਰੇ ਸਰ ਦੇਖੋ, ਮੈਂ ਆਪਣੇ ਵੱਲ ਤੋਂ ਪੂਰੀ ਮੈਰਿਜ ਕਰਕੇ ਭੇਜਿਆ ਸਾਡਾ ਸਰ, ਮੈਂ ਆਪਣੇ ਘਰ ਤੋਂ ਮੈਰਿਜ ਕਰਕੇ ਬੇਟੀ ਨੂੰ ਘਰ ਭੇਜ ਦਿੱਤਾ। ਨਾ ਤਾਂ ਜਦੋਂ ਬੇਟੀ ਜਦੋਂ ਫਾਈਲ ਭਰੀ ਹੈ, ਨਾ ਉਦੋਂ ਸੀ ਵਿੱਚ ਮੈਂ ਜਦੋਂ ਬਾਹਰ ਭੇਜੀ, ਨਾ ਉਦੋਂ ਸੀ ਵਿੱਚ ਸੀ ਮੈਂ ਜਦੋਂ ਫੀਸ ਭਰੀ, ਨਾ ਤਾਂ ਤੁਹਾਡੀ ਸੀ ਨਾ। ਠੀਕ ਹੈ ਸਰ, ਇਹਨਾਂ ਦਾ ਆਪਸ ਵਿੱਚ ਮੈਂ ਬੀਬੀ ਦਾ ਕੀ ਸੀ ਮੈਨੂੰ ਕੋਈ ਪਤਾ ਨਹੀਂ ਸਰ। ਤੁਸੀਂ ਚਾਹੁੰਦੇ ਹੋ ਆਪਣੀ ਧੀ ਰਾਣੀ ਨੂੰ ਇਸ ਘਰ ਵਿੱਚ ਉਹਦਾ ਵਸੇਬਾ ਹੋਵੇ, ਘਰ ਵਸੇ ਉਹਦਾ, ਹਾਂ ਜਾਂ ਨਾ? ਤੁਸੀਂ ਪੇ ਹੋ, ਆਪ ਜੀ ਪਿਤਾ ਜੀ ਹੋ। ਅਗਰ ਸਰ ਗੁੜੀਆ ਲਾਈਨ ਤੇ ਆ ਗਈ ਜੀ, ਛੇ ਨੰਬਰ ਲਾਈਨ ਤੇ ਵਿਸ਼ਾਲ। ਓਕੇ, 1 ਸੈਕਿੰਡ ਹੋਲਡ। ਤੁਹਾਡੀ ਧੀ ਸਾਡੀ ਧੀ ਹੈ, ਧੀ ਵਾਸਤੇ ਕੋਈ ਸ਼ਬਦ ਨਾ ਬਲਤ ਪਰਮ ਜੀ। ਤੁਹਾਡੀ ਧੀ ਜਿਹੜੀ ਹੈ ਸਾਡੀ ਸਤਿਕਾਰਯੋਗ ਹੈ, ਸਾਡੇ ਸਿਰ ਦਾ ਤਾਜ ਹੈ, ਬੱਚਿਆਂ ਬਾਰੇ ਗੱਲ ਨਾ ਕਰੋ ਫਾਲਤੂ। ਤੁਹਾਡੀ ਧੀ ਜਿਹੜੀ ਹੈ ਉਹ ਸਾਡੀ ਸਤਿਕਾਰਯੋਗ ਹੈ, ਪਲੀਜ਼। ਪਰਮ ਜੀ ਹੋਲਡ ਰੱਖੋ, ਤੁਹਾਡੀ ਧੀ ਨਾਲ ਲਾਈਨ ਤੇ ਸਕਦੇ। ਹਾਂਜੀ, ਆਪਣੇ ਬੋਲ ਸਕਦੀ ਆ? ਕੀ ਨਾਮ ਬੇਟਾ ਤੁਹਾਡਾ? ਵਿਸ਼ਾਲ। ਮੇਰਾ ਨਾਮ ਵੈਸ਼ਾਲੀ ਆ। ਹਾਂ ਵਿਸ਼ਾਲੀ ਬੇਟਾ, ਵੈਲਕਮ ਟੂ ਸ਼ੋ। ਔਰ ਤੁਸੀਂ ਪ੍ਰੋਸੀਡ ਕਰਨ ਤੋਂ ਪਹਿਲਾਂ ਆਮ ਟੈਲਿੰਗ ਯੂ ਕਿ ਤੁਹਾਡੀ ਸੀ ਬ੍ਰੌਡਕਾਸਟ ਟੈਲੀਕਾਸਟ ਕਰ ਰਹੇ ਹਾਂ, ਕੀ ਕਹਿਣਾ ਚਾਹੁੰਦੇ ਹੋ? ਜ਼ਰੂਰ ਸਰ, ਮੈਂ ਬਸ ਇੰਨਾ ਹੀ ਕਹਿਣਾ ਚਾਹੁੰਦੀ ਹਾਂ ਕਿ ਪਲੀਜ਼ ਪ੍ਰੋਸੀਡ। ਮੈਂ ਬਹੁਤ ਕੁਝ ਸੁਣ ਚੁੱਕੀ ਹਾਂ, ਮੇਰੇ ਅੰਦਰ ਹੋਰ ਹਿੰਮਤ ਨਹੀਂ ਹੈ ਕਿ ਮੈਂ ਕੁਝ ਹੋਰ ਸੁਣਾ, ਮੈਂ ਥੱਕ ਚੁੱਕੀ ਹਾਂ ਸਰ ਸਭ ਕੁਝ ਸੁਣ ਸੁਣ ਕੇ। ਓਕੇ, ਡੋਨਟ ਟੇਕ ਡਿਪਰੈਸ਼ਨ। ਤੁਹਾਡਾ ਡਿਸੀਜਨ ਕੀ ਹੈ ਬੇਟਾ ਜ਼ਿੰਦਗੀ ਦਾ, ਬੋਲੋ? ਮੇਰਾ ਕੋਈ ਡਿਸੀਜਨ, ਮੈਨੂੰ ਮੈਂ ਕਿਸ ਗਲਤ ਸਮਝਾਂ, ਘਰਦਿਆਂ ਨੇ ਜੋ ਕਿਹਾ ਮੈਂ ਉਹ ਕੀਤਾ, ਜੋ ਸਹੁਰਿਆਂ ਨੇ ਕਿਹਾ ਮੈਂ ਉਹ ਕੀਤਾ, ਤੁਸੀਂ ਮੈਨੂੰ ਇੱਕ ਗੱਲ ਦੱਸੋ।